ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਜੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਖਾਂਸੀ ਤੇ ਬਲਗਮ ਤੋਂ ਇੱਕ ਬਹੁਤ ਹੀ ਵਧੀਆ ਨੁਸਖਾ। ਸੋ ਆਪਾਂ ਆਮ ਹੀ ਜਾਣਦੇ ਹਾਂ ਜੀ ਕਿ ਆਪਣੇ ਬੱਚਿਆਂ ਦੀ ਛਾਤੀ ਦੇ ਵਿੱਚ ਬਲਗਮ ਜੰਮ ਜਾਂਦੀ ਆ ਤੇ ਸਿਆਣਿਆਂ ਦੇ ਆਪਣੇ ਖੁਦ ਵੀ ਬਲਗਮ ਜੰਮ ਜਾਂਦੀ ਆ ਤੇ ਖਾਂਸੀ ਵੀ ਕਦੇ-ਕਦੇ ਇੰਨੀ ਖਾਂਸੀ ਹੋ ਜਾਂਦੀ ਆ ਕਿ ਦਵਾਈਆਂ ਨਾਲ ਵੀ ਨਹੀਂ ਠੀਕ ਹੁੰਦੀ। ਸੋ ਤੁਹਾਨੂੰ ਦਵਾਈਆਂ ਲੈਣ ਦੀ ਲੋੜ ਨਹੀਂ ਹੈਗੀ ਜੀ। ਸੋ ਅੱਜ ਆਪਾਂ ਤੁਹਾਨੂੰ ਇੱਕ ਬਿਲਕੁਲ ਦੇਸੀ ਤੇ ਸਸਤਾ ਜਿਹਾ ਨੁਸਖਾ ਦੱਸ ਰਹੇ ਹਾਂ। ਖਾਂਸੀ ਦੇ ਲਈ ਆਪਾਂ ਇਹ ਦੋ ਚੀਜ਼ਾਂ ਲੈ ਲਈਆਂ। ਇੱਕ ਤਾਂ ਸ਼ਹਿਦ ਹੈ, ਇੱਕ ਇਹਨੂੰ ਕਹਿੰਦੇ ਨੇ ਜੀ ਸੁਹਾਗਾ। ਇਹ ਬਿਲਕੁਲ ਦੇਸੀ ਨੁਕਤਾ ਜੀ। ਸਾਡੇ ਤਾਂ ਜਦੋਂ ਵੀ ਕਿਸੇ ਨੂੰ ਖਾਂਸੀ ਹੋ ਜੇ ਤਾਂ ਅਸੀਂ ਇਹੀ ਲੈਂਦੇ ਹਾਂ। ਇਹਦੇ ਨਾਲ ਜੀ ਆਪਾਂ ਦੇਖਿਆ ਠੰਡ ਦੇ ਮੌਸਮ ਦੇ ਵਿੱਚ ਜਾਂ ਉਂਝ ਵੀ ਕਈਆਂ ਨੂੰ ਖੰਘ ਇੰਨੀ ਜ਼ਿਆਦਾ ਹੋ ਜਾਂਦੀ ਆ ਵੀ ਦਵਾਈਆਂ ਨਾਲ ਠੀਕ ਹੀ ਨਹੀਂ ਹੁੰਦੀ ਹੈਗੀ। ਜਦੋਂ ਦਵਾਈਆਂ ਨਾਲ ਖਾਂਸੀ ਇਹ ਠੀਕ ਨਹੀਂ ਹੁੰਦੀ ਤਾਂ ਸਾਡੇ ਮੰਮੀ ਤਾਂ ਆਂਢ ਗੁਆਂਢ 'ਚ ਵੀ ਸਭ ਨੂੰ ਦੇ ਦਿੰਦੇ ਨੇ ਇਹ ਇੱਕ ਅਜਮਾਇਆ ਹੋਇਆ ਨੁਸਖਾ ਜੀ ਸਾਡਾ। ਇਹਦੇ ਨਾਲ ਤਾਂ ਖਾਂਸੀ ਠੀਕ ਹੋਣੀ ਹੋ। ਸੋ ਇਹ ਨੁਸਖਾ ਬਣਦਾ ਕਿਵੇਂ ਆ ਦਿਖਾਉਂਦੇ ਆ ਜੀ ਤੁਹਾਨੂੰ। ਇਹਦੇ ਨਾਲ ਜੀ ਜੋ ਆਪਣੇ ਛਾਤੀ 'ਚ ਬਲਗਮ ਜੰਮ ਜਾਂਦੀ ਆ ਵੱਡਿਆਂ ਦੇ ਜਾਂ ਛੋਟਿਆਂ ਦੇ, ਉਹ ਵੀ ਠੀਕ ਹੁੰਦੀ ਆ ਜੀ। ਇਹਨੂੰ ਜੀ ਸੁਹਾਗਾ ਕਹਿੰਦੇ ਨੇ। ਇਹ ਆਮ ਹੀ ਆਪਣੇ ਦੁਕਾਨਾਂ ਤੋਂ ਮਿਲ ਜਾਂਦਾ ਤੇ ਇਹਨੂੰ ਨਾ ਆਪਾਂ ਜਿਵੇਂ ਆਪਾਂ ਫਟਕੜੀ ਦੀ ਖਿੱਲ ਬਣਾਉਣੇ ਹੁੰਦੇ ਆ ਉਵੇਂ ਖਿੱਲ ਬਣਾਉਣੀ ਪੈਂਦੀ ਹੈਗੀ। ਆਜੋ ਤੁਹਾਨੂੰ ਦਿਖਾਉਂਦੇ ਆ ਜੀ। ਫਟਕੜੀ ਅਲੱਗ ਚੀਜ਼ ਹੁੰਦੀ ਹੈ ਜੀ, ਸੁਹਾਗਾ ਅਲੱਗ ਚੀਜ਼ ਹੁੰਦੀ ਹੈ। ਇਹ ਸੁਹਾਗਾ ਕਹਿ ਕੇ ਲੈਣਾ ਪੈਂਦਾ ਜੀ ਖਾਂਸੀ ਦੇ ਲਈ। ਹਾਂਜੀ, ਇਹ ਐਵੇਂ ਅਲੱਗ-ਅਲੱਗ ਐਵੇਂ ਖਿੱਲਾਂ ਜੀਆਂ ਬਣ ਜਾਣਗੀਆਂ ਜੀ। ਜਿਵੇਂ ਫਟਕੜੀ ਦਾ ਇੱਕ ਥਾਵੇਂ ਖਿੱਲ ਬਣ ਜਾਂਦੀ ਹੁੰਦੀ ਆ, ਇਹ ਅਲੱਗ-ਅਲੱਗ ਖਿੱਲਾਂ ਜੀਆਂ ਬਣ ਜਾਣਗੀਆਂ ਜੀ। ਸੋ ਜਦੋਂ ਇਹ ਖਿੱਲਾਂ ਜੀਆਂ ਬਣ ਗਈਆਂ ਉਸ ਤੋਂ ਬਾਅਦ ਜੀ ਆਪਾਂ ਇਹਨੂੰ ਲਾ ਲਾਂਗੇ ਗੈਸ ਤੋਂ ਤੇ ਉਸ ਤੋਂ ਬਾਅਦ ਜਦੋਂ ਠੰਡੀ ਹੋ ਗਈ ਉਸ ਤੋਂ ਬਾਅਦ ਪੀਸਾਂਗੇ ਜੀ ਇਹਨੂੰ ਤੇ ਉਹ ਮਿਕਸੀ ਦੇ ਵਿੱਚ। ਹਾਂਜੀ, ਹੁਣ ਆਪਣਾ ਇਹ ਸੁਹਾਗੇ ਦੀ ਖਿੱਲ ਬਣ ਚੁੱਕੀ ਆ ਤੇ ਇਹ ਠੰਡੀ ਵੀ ਹੋ ਚੁੱਕੀ ਆ ਤੇ ਹੁਣ ਆਪਾਂ ਇਹਨੂੰ ਮਿਕਸੀ ਦੇ ਵਿੱਚ ਇੱਕ ਬਸ ਥੋੜਾ ਜਿਹਾ ਗੇੜਾ ਦਬਾ ਲੈਣਾ ਕਿਉਂਕਿ ਛੇਤੀ ਉਹ ਪੀਸੀ ਜਾਂਦੀ ਹੁੰਦੀ ਹੈ। ਹਾਂਜੀ, ਇਹ ਆਪਾਂ ਪੀਸ ਲਿਆ ਜੀ ਸੁਹਾਗਾ। ਹੁਣ ਜੀ ਆਪਾਂ ਇਹਨੂੰ ਛਾਣਾਂਗੇ। ਹਾਂਜੀ, ਹੁਣ ਇਹ ਆਪਣਾ ਜੋ ਸੁਹਾਗਾ ਜੀ ਆਪਾਂ ਇਹ ਪੀਸ ਲਿਆ ਸੀ। ਆ ਦੇਖੋ ਜੀ। ਹੁਣ ਇਹ ਲੈਣਾ ਕਿਵੇਂ ਜੀ, ਲੈਣ ਦੀ ਵਿਧੀ ਦੱਸਦੇ ਆ ਤੁਹਾਨੂੰ। ਤੇ ਇਹ ਜੇ ਤੁਸੀਂ ਆਪਣੇ ਬੱਚਿਆਂ ਨੂੰ ਦੇਣਾ ਗਾ ਜੀ ਤਾਂ ਬੱਚਿਆਂ ਨੂੰ ਇੱਕ ਚਮਚ ਦਾ ਚੌਥਾ ਭਾਗ ਦੇ ਸਕਦੇ ਹੋਗੇ ਤੁਸੀਂ। ਤੇ ਚੌਥਾ ਭਾਗ ਹੀ ਇਹ ਦੇਣਾ ਤੇ ਚੌਥਾ ਭਾਗ ਹੀ ਸ਼ਹਿਦ ਦਾ ਦੇਣਾ ਗਾ। ਤੇ ਵੀ ਬਸ ਵਿੱਚ ਮਿਕਸ ਜੇ ਹੋ ਜੇ ਉਨਾ ਕੁ ਦੇਣਾ। ਤੇ ਜੇ ਇਹ ਵੱਡਿਆਂ ਨੇ ਲੈਣਾ ਜੀ, ਵੱਡੇ ਅੱਧੇ ਚਮਚ ਤੋਂ ਲੈ ਕੇ ਪੌਣੇ ਚਮਚ ਤੱਕ ਲੈ ਸਕਦੇ ਨੇ, ਸੁਹਾਗਾ ਵੀ ਤੇ ਸ਼ਹਿਦ ਵੀ ਨਾਲ। ਸੋ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ ਦੱਸਿਓ ਕਮੈਂਟਾਂ ਦੇ ਵਿੱਚ। ਧੰਨਵਾਦ ਜੀ। ਲਈ ਆਪਾਂ ਇਹ ਦੋ ਚੀਜ਼ਾਂ ਲੈ ਲਈਆਂ ਤੇ ਇੱਕ ਤਾਂ ਸ਼ਹਿਦ ਹੈ, ਇੱਕ ਇਹਨੂੰ ਕਹਿੰਦੇ ਨੇ ਜੀ ਸੁਹਾਗਾ। ਇਹ ਬਿਲਕੁਲ ਦੇਸੀ ਨੁਕਤਾ ਜੀ। ਸਾਡੇ ਤਾਂ ਜਦੋਂ ਵੀ ਕਿਸੇ ਨੂੰ ਖਾਂਸੀ ਹੋ ਜੇ ਤਾਂ ਅਸੀਂ ਇਹੀ ਲੈਂਦੇ ਹਾਂ। ਇਹਦੇ ਨਾਲ